ਨਹੀਂ ਦੁੱਧ ਜੀ।
ਉੱਥੇ ਅੰਬਲਾਂ ਦੇ ਹੋਣਗੇ ਨਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। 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 ਉੱਥੇ ਅੰਬਲਾਂ ਦੇ ਹੋਣਗੇ ਨਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਪਾਠ ਦਾਨ ਪੁੰਨ ਕੀਤੇ ਗੁਰੂ ਨਾ ਧਾਰਨ ਕੀਤਾ, ਗੁਰੂ ਨਾ ਧਾਰਨ ਕੀਤਾ। ਕੀਤੇ ਪਾਠ ਦਾਨ ਪੁੰਨ ਕੀਤੇ ਗੁਰੂ ਨਾ ਧਾਰਨ ਕੀਤਾ, ਗੁਰੂ ਨਾ ਧਾਰਨ ਕੀਤਾ। ਜਿਸ ਧਰਮ ਵਿੱਚ ਪੈਦਾ ਹੋਇਓ ਧਰਮ ਅਖਤਿਆਰ ਨਾ ਕੀਤਾ, ਧਰਮ ਅਖਤਿਆਰ ਨਾ ਕੀਤਾ। ਜਿਸ ਧਰਮ ਵਿੱਚ ਪੈਦਾ ਹੋਇਓ ਧਰਮ ਅਖਤਿਆਰ ਨਾ ਕੀਤਾ, ਧਰਮ ਅਖਤਿਆਰ ਨਾ ਕੀਤਾ। ਉਪਦੇਸ਼ ਸੁਣਿਆ ਪਰ ਅਮਲ ਨਹੀਂ, ਨਾ ਹਰੀ ਨਾਮ ਰਸ ਪੀਤਾ। ਉੱਥੇ ਅੰਬਲਾਂ ਦੇ ਹੋਣਗੇ ਨਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। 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 ਕਿਸੇ ਨਹੀਂ ਤੇਰੀ ਜਾਤ ਪੁੱਛਣੀ।
ਕਿਸੇ ਨਹੀਂ ਤੇਰੀ ਜਾਤ ਪੁੱਛਣੀ, ਕਿਸੇ ਨਹੀਂ ਤੇਰੀ ਜਾਤ ਪੁੱਛਣੀ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਚਾਹੇ ਕੋਈ ਰਾਜਾ ਹੈ, ਪ੍ਰਜਾ ਹੈ, ਕੋਈ ਵੀ ਉਸਦੀ ਜਾਤੀ ਹੈ, ਅੱਗੇ ਜਾਤ ਪਾਤ ਨਹੀਂ ਪੁੱਛੀ ਜਾਣੀ। ਅੱਗੇ ਤਾਂ ਅੰਬਲਾਂ ਤੇ ਨਵੇੜੇ ਹੋਣੇ ਹਨ ਕਿ ਇਹ ਮਨੁੱਖ ਜੋ ਤੂੰ ਸਵਾਸਾਂ ਦੀ ਪੂੰਜੀ ਲੈ ਕੇ ਸੰਸਾਰ ਵਿੱਚ ਗਿਆ ਸੈਂ, ਕਿਤਨੇ ਕੁ ਸਫਲ ਕਰ ਆਏ। ਕਈ ਵੇਰਾ ਮਨੁੱਖ ਭੇਖ ਦਿਖਾ ਕੇ ਦੁਨੀਆ ਨੂੰ ਵਸ ਤਾਂ ਕਰ ਲੈਂਦਾ, ਪਰ ਐਸਾ ਜੀਵਨ ਨਹੀਂ ਹੁੰਦਾ, ਐਸੀ ਕਰਨੀ ਕਮਾਈ ਨਹੀਂ ਹੁੰਦੀ। ਬਚਨ ਬਿਲਾਸ ਕਹਿਣੀ ਉਸਦੀ ਬਹੁਤ ਉੱਚੀ ਸੁੱਚੀ ਹੈ, ਪਰ ਕਰਨੀ ਕੋਈ ਨਹੀਂ ਤਾਂ ਗੁਰੂ ਨਾਨਕ ਦੇ ਦਰ ਤੇ ਇਹ ਕਦੀ ਪ੍ਰਵਾਨ ਨਹੀਂ ਹੋ ਸਕਦਾ। ਕੋਈ ਮਨੁੱਖ 12 ਸਾਲ ਮਹਾਂਪੁਰਖਾਂ ਦੀ ਸੰਗਤ ਵਿੱਚ ਰਿਹਾ ਤੇ ਕਹਿਣ ਲੱਗਾ, ਮਹਾਂਪੁਰਖੋ ਮੇਰਾ ਬਣਿਆ ਕੁਝ ਨਹੀਂ, ਇਸ ਲਈ ਮੈਂ ਚੱਲਦਾ ਹਾਂ, ਕੋਈ ਹੋਰ ਗੁਰੂ ਲੱਭਦਾ ਹਾਂ। ਤੇ ਮਹਾਂਪੁਰਸ਼ ਮੁਸਕਰਾ ਕੇ ਕਹਿਣ ਲੱਗੇ, ਗੁਰਮੁਖਾ ਤੂੰ 12 ਸਾਲ ਸਾਡੇ ਸਰੀਰ ਕੋਲ ਬੈਠਾ ਰਿਹਾ, ਕਦੇ ਸਾਡੇ ਬਚਨਾਂ ਕੋਲ ਰਹਿੰਦੋ ਤਾਂ ਤੇਰਾ ਸਭ ਕੁਛ ਬਣ ਜਾਂਦਾ। ਕਈ ਵੇਰਾ ਮਨੁੱਖ ਗੁਰੂ ਨੂੰ, ਇਸ਼ਟ ਨੂੰ, ਆਪਣੇ ਮਾਲਕ ਨੂੰ ਮੱਥੇ ਤਾਂ ਬੜਾ ਟੇਕਦਾ, ਬੜਾ ਗੁਰਮੁਖ ਬਣ ਕੇ ਵੀ ਵਿਖਾਉਂਦਾ, ਬੜੇ ਭੇਖ ਵੀ ਗੁਰਮੁਖਾਂ ਵਾਲੇ ਕਰਦਾ, ਪਰ ਐਸੀ ਕਰਨੀ ਕਮਾਈ ਨਾ ਹੋਣ ਕਰਕੇ ਗੁਰੂ ਨਾਨਕ ਦੇ ਦਰ ਤੇ ਕਦੇ ਪ੍ਰਵਾਨ ਨਹੀਂ ਹੋ ਸਕਦਾ। ਮਹਾਂਪੁਰਖ ਕਹਿਣ ਲੱਗੇ, ਗੁਰਮੁਖਾ ਤੂੰ ਸਾਡੇ ਬਚਨ ਕੋਲ ਰਹਿੰਦੋ ਨਾ, ਬਚਨਾਂ ਕੋਲ, ਕੋਈ ਬਚਨ ਮੰਨ ਲੈਣਾ ਮਹਾਂਪੁਰਖ ਦਾ, ਉਸ ਬਚਨ ਤੇ ਆਪਣੇ ਸਰੀਰ ਨੂੰ ਢਾਲ ਦੇਣਾ ਤੇ ਫਿਰ ਤੇਰਾ ਸਭ ਕੁਛ ਬਣ ਜਾਂਦਾ। ਜਦੋਂ ਉਸ ਪੁਰਖ ਨੇ ਮਹਾਂਪੁਰਖਾਂ ਦਾ ਬਚਨ ਮੰਨਿਆ, ਮਹਾਂਪੁਰਖਾਂ ਦੀ ਮਨ ਕਰਕੇ ਸੇਵਾ ਕੀਤੀ, ਮਹਾਂਪੁਰਖ ਦੀ ਸੇਵਾ ਕਿਆ ਹੈ? ਹਜ਼ੂਰ ਦੀ ਬਾਣੀ ਕਹਿੰਦੀ ਹੈ, ਜੇ ਸੰਤ ਕੀ ਸੇਵਾ ਕਰਨੀ ਹੈ ਤਾਂ ਸੰਤ ਦਾ ਬਚਨ ਮੰਨ, ਸੰਤ ਕੀ ਸੇਵਾ ਨਾਮ ਧਿਆਈ ਹੈ। ਮਹਾਂਪੁਰਖਾਂ ਦੀ ਸੇਵਾ ਤਾਂ ਇਹ ਹੈ ਕਿ ਜੋ ਉਹ ਰਸਨਾ ਤੋਂ ਅੰਬਲੀਕ ਲਾਲ ਰਤਨ ਬਚਨ ਕਰ ਰਹੇ ਹਨ, ਕੋਈ ਬਚਨ ਆਪਣੇ ਹਿਰਦੇ ਵਿੱਚ ਵਸਾ ਲੈ
ਤੇ ਫਿਰ ਭਾਈ ਉਹ ਬਚਨ ਤੇਰਾ ਲੋਕ ਪਰਲੋਕ ਸਵਾਰ ਦੇਵੇਗਾ, ਕਿਉਂਕਿ ਉੱਥੇ ਅੰਬਲਾਂ ਦੇ ਨਵੇੜੇ ਹੋਣੇ ਹਨ, ਉੱਥੇ ਕਰਨੀ ਪ੍ਰਵਾਨ ਹੈ, ਤੇਰੀ ਕਹਿਣੀ ਪ੍ਰਵਾਨ ਨਹੀਂ। ਸਾਹਿਬ ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ਼ਕੀਨ, ਕਈ ਪ੍ਰਕਾਰ ਦੇ ਭੇਖ ਬਣਾ ਕੇ ਲੋਕਾਂ ਨੂੰ ਆਪਣੇ ਵਸ ਵਿੱਚ ਤਾਂ ਤੂੰ ਕਰ ਲਿਆ, ਪਰ ਤੇਰੇ ਪੱਲੇ ਸਿਮਰਨ ਨਹੀਂ, ਸੇਵਾ ਨਹੀਂ, ਗੁਰਮੁਖਾਂ ਦਾ ਜੀਵਨ ਨਹੀਂ, ਤਾਂ ਫਿਰ ਅੰਤਕਾਲ ਕਾਤੀ ਕਟਿਓ। ਯਾਦ ਰੱਖੀ ਕਿ ਅੰਤਕਾਲ ਕਾਤੀ ਦੇ ਨਾਲ ਜਮਦੂਤ ਟੁਕੜੇ ਕਰਨਗੇ ਤੇਰੇ। ਵੇਖ ਦਿਖਾਏ ਜਗਤ ਕੋ ਲੋਗਨ ਕੋ ਬਸ਼ਕੀਨ, ਅੰਤਕਾਲ ਕਾਤੀ ਕਟਿਓ ਬਾਸ ਨਰਕ ਮੇ ਦੀਨ। ਉਹ ਹੰਕਾਰੀ ਬਾਂਸ ਰੂਪੀ ਮਨੁੱਖ ਜਿਹੜਾ ਭੇਖ ਤਾਂ ਬੜੇ ਗੁਰਮੁਖਾਂ ਵਾਲੇ ਸੰਤਾਂ ਵਾਲੇ ਵਿਖਾਉਂਦਾ ਰਿਹਾ, ਪਰ ਐਸਾ ਜੀਵਨ ਨਹੀਂ ਜਿਸ ਕਰਕੇ ਉਹਨੂੰ ਬਾਂਸ ਦਾ ਖਿਤਾਬ ਮਿਲਿਆ। ਬਾਂਸ ਨੂੰ ਫਿਰ ਨਰਕਾਂ ਵਿੱਚ ਪਾਇਆ ਜਾਏਗਾ ਉਸ ਮਨੁੱਖ ਨੂੰ ਜਿਹੜਾ ਲੋਕਾਂ ਨੂੰ ਬਸ ਤਾਂ ਕਰ ਰਿਹਾ ਪਰ ਆਪਣਾ ਜੀਵਨ ਉੱਚਾ ਸੁੱਚਾ ਨਹੀਂ ਕਰਦਾ। ਇਸ ਲਈ ਹਜ਼ੂਰ ਕਹਿੰਦੇ ਹਨ ਕਿ ਅੱਗੇ ਕਰਨੀ ਕੀਰਤ ਵਾਚੀ ਹੈ, ਅੱਗੇ ਤਾਂ ਭਾਈ ਤੇਰੀ ਕਰਨੀ ਵੇਖੀ ਜਾਣੀ ਹੈ, ਤੇਰੀ ਕਹਿਣੀ ਨਹੀਂ ਵੇਖੀ ਜਾਣੀ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਬਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਬਾਤ ਪੁੱਛਣੀ। ਕਿਸੇ ਨਹੀਂ ਤੇਰੀ ਜਾਤ ਪੁੱਛਣੀ, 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 ਕਿਸੇ ਨਹੀਂ ਤੇਰੀ ਜਾਤ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਲੱਭਦਾ ਫਿਰਦੈ ਰੱਬ ਨੂੰ ਬਾਹਰੋਂ ਅੰਦਰੋਂ ਯਤਨ ਨਾ ਕੀਤਾ, ਅੰਦਰੋਂ ਯਤਨ ਨਾ ਕੀਤਾ। ਲੱਭਦਾ ਫਿਰਦੈ ਰੱਬ ਨੂੰ ਬਾਹਰੋਂ ਅੰਦਰੋਂ ਯਤਨ ਨਾ ਕੀਤਾ, ਅੰਦਰੋਂ ਯਤਨ ਨਾ ਕੀਤਾ। ਬੰਦਿਆ ਪਤਾ ਤਦ ਲਗਸੀ ਰੱਬ ਲੇਖਾ ਜਦੋਂ ਪੁੱਛ ਲੀਤਾ, ਲੇਖਾ ਜਦੋਂ ਪੁੱਛ ਲੀਤਾ। ਉੱਚੀ ਜਾਤ ਨਾ ਪੁੱਛਣੀ ਜਦੋਂ ਜਮਾ ਤੈਨੂੰ ਫੜ ਲੀਤਾ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਉੱਥੇ ਅੰਬਲਾਂ ਦੇ
ਹੋਣਗੇ ਨਬੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਅੰਬਲਾਂ ਦੇ ਹੋਣਗੇ ਨਬੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਸਿਮਰਨ ਕਰਕੇ ਜਿਸਨੇ ਜ਼ਿੰਦਗੀ ਆਪ ਸਵਾਰੀ ਸੇਵਾ ਸਿਮਰਨ ਕਰਕੇ ਜਿਸਨੇ ਜ਼ਿੰਦਗੀ ਆਪ ਸਵਾਰੀ ਅੱਗੇ ਕਦਰ ਉਹਨਾਂ ਦੀ ਪਏ ਨਿਤਨੇਮ ਜਿਨ੍ਹਾਂ ਦੇ ਭਾਰੀ ਅੱਗੇ ਕਦਰ ਉਹਨਾਂ ਦੀ ਪਏ ਨਿਤਨੇਮ ਜਿਨ੍ਹਾਂ ਦੇ ਭਾਰੀ ਅੱਜ ਤੁਰਿਆ ਕੋਈ ਕੱਲ ਤੁਰ ਜਾਣਾ ਸਭ ਨੇ ਵਾਰੋ ਵਾਰੀ ਉੱਥੇ ਅੰਬਲਾਂ ਦੇ ਹੋਣਗੇ ਨਬੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਅੰਬਲਾਂ ਦੇ ਹੋਣਗੇ ਨਬੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਕਿਸੇ ਨਹੀਂ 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 ਤੇਰੀ ਜਾਤ ਪੁੱਛਣੀ ਅੰਬਲਾਂ ਦੇ ਹੋਣਗੇ ਨਬੇੜੇ ਅੰਬਲਾਂ ਦੇ ਹੋਣਗੇ ਨਬੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਅੰਬਲਾਂ ਦੇ ਹੋਣਗੇ ਨਬੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਕਰ ਮੇਰੀ ਮੇਰੀ ਬੰਦਿਆ ਇਹ ਸਭ ਝੂਠੀਆਂ ਬਾਤਾਂ ਨਾ ਕਰ ਮੇਰੀ ਮੇਰੀ ਬੰਦਿਆ ਇਹ ਸਭ ਝੂਠੀਆਂ ਬਾਤਾਂ ਮਾਇਆ ਦੇ ਮਦ ਵਿੱਚ ਤੂੰ ਕਰਦੈ ਅਹੰਕਾਰ ਦੀਆਂ ਬਾਤਾਂ ਮਾਇਆ
ਦੇ ਮਦ ਵਿੱਚ ਤੂੰ ਕਰਦੈ ਅਹੰਕਾਰ ਦੀਆਂ ਬਾਤਾਂ। ਸਾਰਿਆਂ ਨੇ ਮੁੱਖ ਮੋੜ ਹੈ ਲੈਣਾ ਖਾਸ ਸਭ ਦੀਆਂ ਸਾਕਾਂ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਕਿਸੇ ਨੇ ਤੇਰੀ ਜਾਤ ਪੁੱਛਣੀ, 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 ਕਿਸੇ ਨੇ ਤੇਰੀ ਜਾਤ ਪੁੱਛਣੀ। ਜੀ ਉੱਥੇ ਅੰਬਲਾਂ ਦੇ ਨਵੇੜੇ, ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਭਾਵੇਂ ਬਾਦਸ਼ਾਹ ਦੀ ਮੋਹਰ ਲੱਗੀ ਹੋਵੇ, ਉੱਪਰ ਕਲਮਾ ਵੀ ਲਿਖਿਆ ਹੋਵੇ, ਰੱਬ ਦਾ ਨਾਮ ਵੀ ਲਿਖਿਆ ਹੋਵੇ, ਤੇ ਹੋਵੇ ਰੁਪਈਆ ਖੋਟਾ, ਤਾਂ ਕਦੇ ਕੋਈ ਲਏਗਾ ਨਹੀਂ। ਬਾਦਸ਼ਾਹ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਜੀ ਅੱਗੇ ਬੇਨਤੀ ਕੀਤੀ ਸੀ, ਮਹਾਰਾਜ ਇਸਲਾਮ ਧਰਮ ਹੀ ਇੱਕ ਐਸਾ ਧਰਮ ਹੈ ਜਿਹਦੇ ਵਿੱਚ ਸਾਰਿਆਂ ਨੂੰ ਕਲਿਆਣ ਪ੍ਰਾਪਤ ਹੁੰਦੀ ਹੈ, ਕੋਈ ਬੰਦਗੀ ਕਰੇ ਜਾਂ ਨਾ ਕਰੇ। ਮਹਾਰਾਜ ਤੁਹਾਡਾ ਕੀ ਖਿਆਲ ਹੈ? ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਰੁਪਈਆ ਦੇ ਕੇ ਸਿੱਖ ਨੂੰ ਤੋਰਿਆ, ਬਈ ਜਾ ਇਸ ਦਾ ਫਲਾਣਾ ਸੌਦਾ ਖਰੀਦਾ। ਸਾਰੇ ਘੁੰਮ ਕੇ ਆ ਗਿਆ ਵਾਪਸ, ਮਹਾਰਾਜ ਇਹ ਰੁਪਈਆ ਕੋਈ ਲੈਂਦਾ ਨਹੀਂ, ਕਿਉਂਕਿ ਰੁਪਈਆ ਖੋਟਾ ਹੈ। ਮਹਾਰਾਜ ਮੀਰੀ ਪੀਰੀ ਦੇ ਮਾਲਕ ਸ਼ਹਿਨਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜਹਾਂਗੀਰ ਨੂੰ ਕਹਿਣ ਲੱਗੇ, ਜਹਾਂਗੀਰ ਆ ਵੇਖ ਲੈ, ਤੇਰੇ ਪਿਤਾ ਦਾ ਫੋਟੋ ਵੀ ਇਹਦੇ ਉੱਪਰ ਹੈ ਤੇ ਕਲਮਾ ਵੀ ਉੱਪਰ ਲਿਖਿਆ ਹੋਇਆ, ਪਰ ਰੁਪਈਆ ਚੱਲਿਆ ਨਹੀਂ, ਕਿਉਂਕਿ ਰੁਪਈਆ ਖੋਟਾ। ਇਸ ਵਾਸਤੇ ਕੋਈ ਵੀ ਕਿਸੇ ਧਰਮ ਦੇ ਵਿੱਚ ਮਨੁੱਖ ਹੈ, ਜੇ ਆਪਣੇ ਗੁਰੂ ਦਾ ਬਚਨ ਹਿਰਦੇ ਵਿੱਚ ਨਹੀਂ ਵਸਾਉਂਦਾ, ਅੰਮ੍ਰਿਤ ਵੇਲੇ ਜਾਗ ਕੇ ਇਸ਼ਨਾਨ ਕਰਕੇ ਨਿਤ ਨੇਮ ਨਹੀਂ ਕਰਦਾ, ਆਪਣੇ ਆਪ ਨੂੰ ਬੜਾ ਦਾਨੀ, ਬੜਾ ਭਗਤ, ਬੜਾ ਸੂਰਬੀਰ ਸਦਵਾਉਂਦਾ,
ਤੇ ਭਾਈ ਇੱਥੇ ਤਾਂ ਕਿਸੇ ਨੂੰ ਵਸ ਕਰ ਲਏਗਾ ਮਿੱਠੀਆਂ ਚਾਰ ਬਾਤਾਂ ਕਰਕੇ, ਪਰ ਅੱਗੇ ਕਿਸੇ ਨੇ ਨਹੀਂ, ਅੱਗੇ ਤਾਂ ਕਰਨੀ ਕਿਰਤ ਹੈ। ਜੈਸੀ ਤੇਰੀ ਕਰਨੀ ਹੋਵੇਗੀ ਵੈਸਾ ਤੈਨੂੰ ਫਲ ਪ੍ਰਾਪਤ ਹੋਵੇਗਾ, ਕਿਉਂਕਿ ਅੱਗੇ ਖਰਿਆਂ ਦੀ ਕੀਮਤ ਹੈ। ਖੋਟੇ ਕਰਮਾਂ ਵਾਲਾ ਬੇਸ਼ੱਕ ਕਿਤਨਾ ਵੀ ਸੋਹਣਾ ਹੋਵੇ, ਕਿਤਨੇ ਵੀ ਚੰਗੇ ਵਸਤਰ ਪਹਿਨਦਾ ਹੋਵੇ, ਕਿਤਨਾ ਵੀ ਮੁੱਖ ਆਗਰ ਪ੍ਰਭੂ ਦੀਆਂ ਬਾਤਾਂ ਕਰਦਾ ਹੋਵੇ, ਜੇ ਜੀਵਨ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ, ਅੱਗੇ ਉਸਦੀ ਕੋਈ ਕੀਮਤ ਨਹੀਂ। ਅਵਰ ਉਪਦੇਸ਼ ਹੈ ਆਪ ਨਾ ਕਰੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੇ ਸਰੂਪ ਕਹਿ ਰਹੇ ਹਨ ਕਿ ਅਵਰ ਉਪਦੇਸ਼ ਹੈ ਆਪ ਨਾ ਕਰੈ, ਆਵਤ ਜਾਵਤ ਜਨਮੇ ਮਰੈ। ਉਹਦਾ ਕਦੇ ਜਨਮ ਮਰਨ ਮੁੱਕ ਨਹੀਂ ਸਕਦਾ ਜਿਹੜਾ ਆਪ ਜਾਗ ਕੇ ਅੰਮ੍ਰਿਤ ਵੇਲੇ ਪ੍ਰਭੂ ਦਾ ਸਿਮਰਨ ਨਹੀਂ ਕਰਦਾ। ਮਾਲਕ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਤਾਂ ਖਾ ਰਿਹਾ, ਸੇਜਾਵਾਂ ਮਾਣ ਰਿਹਾ, ਚੰਗੀਆਂ ਸੁਗੰਧੀਆਂ ਲਾ ਰਿਹਾ ਜਿਸਮ ਤੇ, ਚੰਗੀਆਂ ਮਹਿਲ ਮਾੜੀਆਂ ਵਿੱਚ ਰਹਿ ਕੇ ਸੁੱਖ ਪਾ ਰਿਹਾ, ਪਰ ਮਾਲਕ ਦਾ ਸ਼ੁਕਰਾਨਾ ਨਹੀਂ ਕਰਦਾ। ਤਾਂ ਹਜ਼ੂਰ ਕਹਿੰਦੇ ਨੇ ਉਹਨਾਂ ਦੀ ਕੋਈ ਅੱਗੇ ਗੱਲ ਨਹੀਂ ਸੁਣੇਗਾ, ਕਿਉਂਕਿ ਅੱਗੇ ਕਿਸੇ ਨੇ ਕੋਈ ਜਾਤ ਨਹੀਂ ਪੁੱਛਣੀ, ਕੋਈ ਰਾਜਾ ਪ੍ਰਜਾ ਨਹੀਂ ਪੁੱਛਿਆ ਜਾਣਾ, ਬਈ ਇਹ ਰਾਜਾ ਹੈ ਇਹਨੂੰ ਕਲਿਆਣ ਕਰ ਦਿਓ ਅਤੇ ਜਿਹੜਾ ਗਰੀਬ ਹੈ ਉਹਨੂੰ ਨਰਕਾਂ ਵਿੱਚ ਸਿੱਟ ਦਿਓ, ਨਹੀਂ। ਨਾਨਕ ਜੈ ਮਨ ਬਸੇ ਗੋਪਾਲਾ, ਸਭ ਤੇ ਉੱਤਮ ਗਣੋ ਚੰਡਾਲਾ। ਮਹਾਰਾਜ ਕਹਿੰਦੇ ਨੇ ਜੇ ਕੋਈ ਨੀਵੀਂ ਜਾਤ ਦਾ ਨਾਮ ਜਪ ਰਿਹਾ ਤਾਂ ਉਹ ਬ੍ਰਾਹਮਣ ਤੋਂ ਕਈ ਗੁਣਾ ਕਰੋੜ ਗੁਣਾ ਉਸਦਾ ਜੀਵਨ ਉੱਚਾ ਸੁੱਚਾ ਹੈ, ਉਹ ਆਦਰਨੀਯ ਹੈ। ਉਚਾਰਨ ਕਰੋ ਸ੍ਰੀ ਬਾਬਾ ਮਹਾਂ ਹਰਨਾਮ ਸਿੰਘ ਜੀ, ਜੋ ਬਾਬਾ ਆਨੰਦ ਸਿੰਘ ਮਹਾਰਾਜ ਦੇ ਗੁਰੂ ਸਨ, ਔਰ ਆਪ ਕੂਕਰਾਂ ਦੀ ਬੜੀ ਸੇਵਾ ਕਰਦੇ ਸਨ। ਦੋ ਟੋਕਰੇ ਜਿੱਥੇ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਪੱਕ ਕੇ ਆਉਣਾ, ਉੱਥੇ ਦੋ ਟੋਕਰੇ ਕੂਕਰਾਂ ਵਾਸਤੇ ਵੀ ਆਪਨੇ ਮੰਗਾਉਣੇ। ਬਈ ਇਹ ਦਰਵੇਸ਼ ਹਨ, ਸਵਾਮੀ ਕੋ ਗ੍ਰਹਿ ਜਿਉਂ ਸਦਾ, ਸਵਾਨ ਤਜਤ ਨਹੀਂ ਨਿਤ, ਨਾਨਕ ਇਹ ਬਿਦ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਆਪ ਕਿਹਾ ਕਰਦੇ ਸਨ ਕਿ ਇਹ ਮਾਲਕ ਦਾ ਟੁਕੜਾ ਖਾ ਕੇ ਤੇ ਸਾਰੀ ਰਾਤ ਫਿਰ ਪਹਿਰਾ ਦੇਦੇ ਹਨ, ਇਹ ਦਰਵੇਸ਼ ਹਨ। ਦੋ ਟੋਕਰੇ ਰੋਜ਼ ਪ੍ਰਸ਼ਾਦਿਆਂ ਦੇ ਕੂਕਰਾਂ ਨੂੰ ਪਾਉਣੇ, ਕਈ ਸੌ ਕੂਕਰ ਆ ਜਾਇਆ ਕਰਦੇ ਸਨ ਉੱਥੇ। ਤੇ ਇੱਕ ਕੁੱਤਾ ਐਸਾ ਸੀ ਜਿਸ ਨੇ ਆ ਕੇ ਵੱਖਰੇ ਹੋ ਕੇ ਬੈਠ ਜਾਣਾ, ਕਿਸੇ ਨਾਲ ਲੜਨਾ ਨਹੀਂ, ਕਦੇ ਭੌਂਕਣਾ ਨਹੀਂ, ਤੇ ਵੱਖਰੇ ਜੇ ਆ ਕੇ ਚੁੱਪ ਕਰਕੇ ਬੈਠ ਜਾਣਾ। ਤੇ ਮਹਾਂਪੁਰਖ ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਕਈ ਵੇਰਾਂ ਆਪਣਾ ਸੀਤ ਪ੍ਰਸ਼ਾਦ ਵੀ ਉਸ ਕੂਕਰ ਨੂੰ ਪਾ ਦੇਣਾ, ਲਿਆ ਕੇ ਆਪਣਾ ਸੀਤ ਪ੍ਰਸ਼ਾਦ। ਕੁਝ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਬਈ ਹੋਰ ਕੂਕਰਾਂ ਨੂੰ ਤੁਸੀਂ ਪ੍ਰਸ਼ਾਦੇ ਪਾਉਂਦੇ ਹੋ, ਇਹੀ ਇੱਕ ਕੂਕਰ ਹੈ ਜਿਹਨੂੰ ਤੁਸੀਂ ਕਦੇ ਕਦੇ ਸੀਤ ਪ੍ਰਸ਼ਾਦ ਵੀ ਦੇ ਦਿੰਦੇ ਹੋ, ਇਸ ਦਾ ਕੀ ਕਾਰਨ ਹੈ? ਤਾਂ ਬਾਬਾ ਹਰਨਾਮ ਸਿੰਘ ਜੀ ਬੁੱਚੋ ਵਾਲੇ, ਜਿਨ੍ਹਾਂ ਦਾ ਅੱਜ ਵੀ ਰੋਮੀ ਵਾਲਾ ਡੇਰਾ ਔਰ ਦਿਨ ਰਾਤ ਸੇਵਾ ਸਿਮਰਨ, ਪਰਉਪਕਾਰੀ ਮਹਾਂਪੁਰਖ, ਦਿਆਲੂ ਮਹਾਂਪੁਰਖ ਸੇਵਾ ਕਰ ਰਹੇ ਹਨ, ਪਰਉਪਕਾਰ ਕਰ ਰਹੇ ਹਨ,
ਉਸ ਅਸਥਾਨ ਦੇ ਮਾਲਕ ਬਾਬਾ ਮਹਾ ਹਰਨਾਮ ਸਿੰਘ ਜੀ ਕਹਿਣ ਲੱਗੇ, ਭਾਈ ਇਸ ਕੁੱਤੇ ਨਾਲ ਸਾਡਾ ਰਿਸ਼ਤਾ ਹੈ, ਇਹ ਪਿਛਲੇ ਜਨਮ ਦਾ ਸਾਡਾ ਭਰਾ ਹੈ, ਸਾਡਾ ਭਾਈ ਸੀ, ਪਿੰਡ ਦਾ ਨੰਬਰਦਾਰ ਸੀ, ਪਰ ਲੋਕਾਂ ਕੋਲੋਂ ਗਰੀਬਾਂ ਕੋਲੋਂ ਰਿਸ਼ਵਤ ਵੀ ਲੈਂਦਾ ਸੀ, ਸ਼ਰਾਬੀ ਕਬਾਬੀ ਵੀ ਸੀ, ਕੁਕਰਮੀ ਵੀ ਸੀ, ਜਿਸ ਕਰਕੇ ਇਸ ਨੂੰ ਕੂਕਰ ਦਾ ਕੁੱਤੇ ਦਾ ਜਨਮ ਪਾਉਣਾ ਪਿਆ। ਉਚਾਰਨ ਕਰੋ ਸ੍ਰੀ ਮਹਾਰਾਜ, ਆਪ ਇਹਦਾ ਸਿਮਰਨ ਕਰਦੇ ਹੋ, ਆਪ ਦੇ ਸਦਕੇ ਸੈਂਕੜੇ ਮਹਾਂਪੁਰਖ ਜੋ ਸੰਸਾਰ ਵਿੱਚ ਚਮਕ ਰਹੇ ਹਨ, ਆਪ ਦੀ ਦੀਖਿਆ ਲੈ ਕੇ ਆਪ ਦੀ ਸੰਗਤ ਕਰਕੇ ਪੂਰਨ ਮਹਾਂਪੁਰਖ ਬਣ ਗਏ, ਕਿਆ ਆਪ ਆਪਣੇ ਭਰਾ ਦੀ ਕਲਿਆਣ ਨਹੀਂ ਕਰ ਸਕੇ? ਤਾਂ ਬਾਬਾ ਮਹਾ ਹਰਨਾਮ ਸਿੰਘ ਜੀ ਕਹਿਣ ਲੱਗੇ, ਭਾਈ ਇਹ ਤਾਂ ਅੰਬਲਾਂ ਤੇ ਨਵੇੜੇ ਹਨ, ਜਿਹੜੇ ਕੋਈ ਜਿਹੋ ਜਿਹੇ ਅਮਲ ਕਰਦਾ ਹੈ ਉਹੋ ਜਿਹੇ ਫਲ ਭੋਗਣੇ ਪੈਂਦੇ ਹਨ। ਤੋ ਬਾਬਾ ਜੀ ਨੇ ਕੁਝ ਦਿਨ ਬਾਅਦ ਫਿਰ ਉਸਨੂੰ ਸੀਤ ਪ੍ਰਸ਼ਾਦ ਪਾਇਆ ਤੇ ਸੇਵਕਾਂ ਨੂੰ ਕਹਿਣ ਲੱਗੇ, ਹੁਣ ਇਸਦਾ ਕਰਮ ਜੋ ਹਨ ਪੂਰੇ ਹੋ ਗਏ ਹਨ, ਹੁਣ ਇਹ ਗੁਰੂ ਨਾਨਕ ਦੇ ਦਰ ਤੇ ਆ ਕੇ ਬੈਠਦਾ, ਕੀਰਤਨ ਸੁਣਦਾ, ਗੁਰੂ ਕਾ ਭੋਗ ਲੱਗਿਆ ਹੋਇਆ ਪ੍ਰਸਾਦ ਦੀ ਰਸਨਾ ਤੇ ਲੱਗਦਾ, ਹੁਣ ਇਹ ਜਨਮ ਮਰਨ ਤੋਂ ਰਹਿਤ ਹੋ ਗਿਆ। ਪਰ ਜਿਹੋ ਜਿਹੇ ਅਮਲ ਕੀਤੇ ਸਨ ਨਾ ਪਿਆਰੀ ਸਾਧ ਸੰਗਤ, ਉਹੋ ਜਿਹਾ ਫਲ ਤਾਂ ਫਿਰ ਰੱਬ ਦੇ ਪਿਆਰੇ ਭਾਵੇਂ ਉਹਨਾਂ ਦੇ ਰਿਸ਼ਤੇਦਾਰ ਵੀ ਹੋਣ, ਉਹਨਾਂ ਨੂੰ ਵੀ ਭੋਗਣੇ ਪੈਂਦੇ ਆ। ਉਚਾਰਨ ਕਰੋ ਸ੍ਰੀ। ਸਮਾਂ ਪਾ ਕੇ ਉਹ ਕੂਕਰ ਸਰੀਰ ਛੱਡ ਗਿਆ। ਬਾਬਾ ਜੀ ਨੇ ਉਸ 'ਤੇ ਦਇਆ ਦ੍ਰਿਸ਼ਟੀ ਕਰਕੇ ਸੇਵਕਾਂ ਨੂੰ ਕਿਹਾ, ਬਈ ਪੰਜ ਸੁਖਮਨੀ ਸਾਹਿਬ ਦੇ ਪਾਠ ਕਰੋ ਅਤੇ ਆਪਣੇ ਕੋਲੋਂ ਵਸਤਰ ਦਿੱਤਾ ਕਿ ਇਸ ਨੂੰ ਇਸ ਵਿੱਚ ਲਪੇਟ ਕੇ ਹੁਣ ਦਬਾ ਦਿਓ, ਇਸ ਦੀ ਹੁਣ ਕਲਿਆਣ ਹੋ ਗਈ ਹੈ। ਤੋ ਕਹਿਣ ਤੋਂ ਭਾਵ ਇਹ ਹੈ ਕਿ ਅੱਗੇ ਤਾਂ ਭਾਈ ਅੰਬਲਾਂ 'ਤੇ ਨਵੇੜੇ ਹੋਣੇ ਹਨ, ਸੰਸਾਰ ਵਿੱਚ ਖੋਟਾ ਸਿੱਕਾ ਨਹੀਂ ਚੱਲਦਾ। ਕਿਸ ਤਰ੍ਹਾਂ ਸੋਚ ਸਕਦਾ ਹੈ ਕੋਈ ਖੋਟੇ ਕਰਮਾਂ ਵਾਲਾ ਦਰਗਾਹ ਵਿੱਚ ਪ੍ਰਵਾਨ ਹੋ ਜਾਵੇਗਾ? ਉਹ ਕਦੇ ਵੀ ਪ੍ਰਵਾਨ ਨਹੀਂ ਹੋ ਸਕਦਾ। ਇਸ ਲਈ ਹਰ ਮਨੁੱਖ ਨੂੰ ਮਨੁੱਖ ਵਾਲੇ ਕਰਮ ਕਰਨੇ ਚਾਹੀਦੇ ਹਨ। ਬੰਦੇ ਬੰਦਗੀ ਇੱਕ ਤਿਆਰ, ਹਜ਼ੂਰ ਕਹਿੰਦੇ ਹਨ ਜੇ ਤੂੰ ਬੰਦਾ ਹੈ ਤਾਂ ਕਰ ਬੰਦੇ ਤੂੰ ਬੰਦਗੀ, ਜਿਚਰ ਘੱਟ ਮੈਂ ਸਾਹ, ਜਿਤਨੇ ਤੱਕ ਤੇਰੇ ਸਵਾਸ ਚੱਲ ਰਹੇ ਹਨ ਤੂੰ ਬੰਦਗੀ ਕਰ, ਤੂੰ ਪਰਉਪਕਾਰ ਕਰ, ਤੂੰ ਉਹ ਕੁਝ ਬਣ ਕੇ ਵਿਖਾ ਅੰਦਰੋਂ ਵੀ ਜੋ ਬਾਹਰੋਂ ਬਣ ਕੇ ਵਿਖਾ ਰਹੇ ਹੈ। ਐਸਾ ਨਾ ਹੋਵੇ ਕਿ ਬਾਹਰੋਂ ਤੇਰਾ ਭੇਖ ਹੋਰ ਹੋਵੇ ਤੇ ਤੇਰੇ ਕਰਮ ਐਸੇ ਨਾ ਹੋਣ, ਤਾਂ ਫਿਰ ਬਈ ਦਰਗਾਹ ਵਿੱਚ ਫਿਰ ਸਜ਼ਾ ਦਾ ਭਾਗੀ ਹੋਵੇਗਾ। ਸਜ਼ਾ ਦਾ ਭਾਗੀ ਹੁੰਦੇ ਹਨ ਉਹ ਜਿਨ੍ਹਾਂ ਨੇ ਆ ਕੇ ਇੱਥੇ ਭੇਖ ਵਿਖਾਇਆ। ਭੇਖ ਤਾਂ ਗੁਰਮੁਖਾਂ ਵਾਲਾ, ਭੇਖ ਤਾਂ ਸੰਤਾਂ ਵਾਲਾ ਹੈ, ਪਰ ਕਰਮ ਨੀਚ ਹਨ। ਛੇਵੇਂ ਪਾਤਸ਼ਾਹ ਜੀ ਦੇ ਵਕਤ ਸੰਗਤਾਂ ਜਾ ਰਹੀਆਂ ਹਨ, ਮੇਰੇ ਪਾਤਸ਼ਾਹ ਵੀ ਜਾ ਰਹੇ ਸਨ ਤੇ ਕੀ ਵੇਖਿਆ? ਇੱਕ ਵੱਡੇ ਸਰਪ ਨੂੰ, ਕੀੜੇ ਅੱਧ ਮੋਏ ਹੋਏ ਸੱਪ ਨੂੰ ਤਰੀਕ ਕੇ ਲੈ ਜਾ ਰਹੇ ਹਨ, ਘਸੀਟ ਕੇ ਲੈ ਜਾ ਰਹੇ ਹਨ ਕੀੜੇ। ਮਹਾਰਾਜ ਇਹ ਏਡਾ ਦੁੱਖ ਕਿਉਂ ਪਾ ਰਿਹਾ? ਨਾ ਤਾਂ ਮੋਇਆਂ ਵਿੱਚ ਨਾ ਜਿੰਦਿਆਂ ਵਿੱਚ। ਤੇ ਕਹਿਣ ਲੱਗੇ ਇਹ ਭੇਖੀ ਸੰਤ ਸੀ, ਇਹ ਭੇਖੀ ਸੀ, ਆਪਣੇ ਮਿੱਠੇ ਬਚਨਾਂ ਨਾਲ ਇਸਨੇ ਦੁਨੀਆ ਨੂੰ ਆਪਣੇ ਨਾਲ ਤਾਂ ਜੋੜ ਲਿਆ, ਪਰ ਉਹਨਾਂ ਦੀ ਕਲਿਆਣ ਨਹੀਂ ਕਰਾ ਸਕਿਆ, ਉਹਨਾਂ ਨੂੰ ਸਿਮਰਨ ਵਿੱਚ ਨਹੀਂ ਜੋੜ ਸਕਿਆ, ਉਹਨਾਂ ਲਈ ਦਰਗਾਹ ਦੇ ਦਰਵਾਜ਼ੇ ਨਹੀਂ ਖੋਲ੍ਹ ਸਕਿਆ।
ਜਿਸ ਕਰਕੇ ਇਹ ਜਿਹੜੇ ਸੇਵਕ ਹਨ ਇਹ ਕੀੜੇ ਹਨ, ਅੱਜ ਇਹਨੂੰ ਨੋਚ ਨੋਚ ਕੇ ਖਾ ਰਹੇ ਹਨ, ਆਪਣਾ ਬਦਲਾ ਲੈ ਰਹੇ ਹਨ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਸ ਲਈ ਸਾਨੂੰ ਚਾਹੀਦਾ ਕਿ ਉਸ ਮਾਲਕ ਦਾ ਜਾਪ ਕਰੀਏ, ਸੇਵਾ ਕਰੀਏ, ਤਾਂ ਕਿ ਸਾਡਾ ਲੋਕ ਵੀ ਅਤੇ ਸਾਡਾ ਪਰਲੋਕ ਵੀ ਸੁਧਰ ਜਾਵੇ। ਲੱਖ 84 ਜੂਨ ਭੋਗ ਕੇ ਮਾਨਕ ਜਨਮ ਤੂੰ ਪਾਇਆ, ਮਾਨਕ ਜਨਮ ਤੂੰ ਪਾਇਆ, ਪੱਲੇ ਨਬਨੀਆਂ ਸਤਸੰਗ ਘੜੀਆਂ ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ, ਪਏਗੀ ਮਾਰ ਜਮਾ ਦੀ ਡਾਡੀ ਹਰ ਜੀਏ ਫੁਰਮਾਇਆ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ ਤੇਰੀ ਜਾਤ ਪੁੱਛਣੀ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਉੱਥੇ ਅੰਬਲਾਂ ਦੇ ਹੋਣਗੇ ਨਵੇੜੇ, ਦਰਿਆ ਵੈ ਕੰਨ ਬਦਲਾ
ਸੋਮ ਸ਼ੁਕਰ ਮੰਗਲਾ ਸ਼ੁਕਰ ਬੁੱਧ ਵੀਰ ਸ਼ੁਕਰਾਨਾ ਸ਼ੁਕਰ ਸ਼ਨੀ ਇਤਵਾਰ ਵੀ ਤੇਰਾ ਤੇਰਾ ਸ਼ੁਕਰ ਕਰੂੰ ਰੋਜ਼ਾਨਾ ਓਮ ਨਮਃ ਸ਼ਿਵਾ ਸ਼ਿਵ ਜੀ ਸਦਾ ਸਹਾਰ ਓਮ ਨਮਃ ਸ਼ਿਵਾ ਗੁਰੂ ਜੀ ਸਦਾ ਸਹਾਰ ਓਮ ਨਮਃ ਸ਼ਿਵਾ ਸ਼ਿਵ ਜੀ ਸਦਾ ਸਹਾਰ ਓਮ ਨਮਃ ਸ਼ਿਵਾ ਗੁਰੂ ਜੀ ਸਦਾ ਸਹਾਰ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਉਪਕਾਰ ਤੇਰੇ ਗੁਰੂ ਜੀ ਗਿਣ ਵੀ ਨਾ ਪਾਊਂ ਮੈਂ ਉਪਕਾਰ ਤੇਰੇ ਗੁਰੂ ਜੀ ਗਿਣ ਵੀ ਨਾ ਪਾਊਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਮੈਂ ਵੀ ਦੁੱਖ ਮੈਂ ਵੀ ਸਾਥ ਨਿਭਾਇਆ ਹੈ ਹਮ ਚਾਹੇ ਭੁੱਲੇ ਪਰ ਤੂਨੇ ਨਾ ਬੁਲਾਇਆ ਹੈ ਹੋ ਸੁੱਖ ਮੈਂ ਵੀ ਦੁੱਖ ਮੈਂ ਵੀ ਸਾਥ ਨਿਭਾਇਆ ਹੈ ਹਮ ਚਾਹੇ ਭੁੱਲੇ ਪਰ ਤੂਨੇ ਨਾ ਬੁਲਾਇਆ ਹੈ ਮਹਿਮਾ ਅਪਾਰ ਤੇਰੀ ਦਿਨ ਰਾਤ ਗਾਉਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਓਮ ਨਮਃ ਸ਼ਿਵਾਯ ਸ਼ਿਵ ਜੀ ਸਦਾ ਸਹਾਰ ਓਮ ਨਮਃ ਸ਼ਿਵਾਯ ਗੁਰੂ ਜੀ ਸਦਾ ਸਹਾਰ ਤੂੰ ਹੀ ਤੋਂ ਯਕੀਨ ਮੇਰਾ ਤੂੰ ਹੀ ਵਿਸ਼ਵਾਸ ਹੈ ਤੁਝ ਸੇ ਯੇ ਜ਼ਿੰਦਗੀ ਮੇਂ ਹਰ ਖੁਸ਼ੀ ਕੀ ਆਸ ਹੈ ਤੂੰ ਹੀ
ਤੇਰੀ ਤੋਂ ਯਕੀਨ ਮੇਰਾ ਤੂੰ ਹੀ ਵਿਸ਼ਵਾਸ ਹੈ ਤੁਝ ਸੇ ਯੇ ਜ਼ਿੰਦਗੀ ਮੇ ਹਰ ਖੁਸ਼ੀ ਕੀ ਆਸ ਹੈ ਚਰਨੋਂ ਮੇ ਤੇਰੇ ਗੁਰੂ ਜੀ ਸਰ ਕੋ ਝੁਕਾਉਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਉਪਕਾਰ ਤੇਰੇ ਗੁਰੂ ਜੀ ਗਿਣ ਵੀ ਨਾ ਪਾਊਂ ਮੈਂ ਉਪਕਾਰ ਤੇਰੇ ਗੁਰੂ ਜੀ ਗਿਣ ਵੀ ਨਾ ਪਾਊਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ ਮੈਂ ਰਹਿਮਤੋਂ ਕੋ ਤੇਰੇ ਗੁਰੂ ਜੀ ਕੈਸੇ ਭੁੱਲ ਜਾਊਂ ਮੈਂ ਸ਼ੁਕਰ ਮਨਾਓ ਤੇਰਾ ਸ਼ੁਕਰ ਮਨਾਓ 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 ਮੈਂ जय गुरु जी की। अब हम मंत्र जाप करेंगे। ॐ नमः शिवाय। शिव जी सदा ਸਦਾ ਸਹਾਰਾ।
गुरु जी सदा ਵਿਸ਼ਨੂੰ
ਸ਼ਿਵਾ।